ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਾਰੀ ਸੰਗਤ ਫਿਰ ਇੱਕ ਵਾਰੀ ਗੱਜ ਕੇ ਫਤਿਹ ਬੁਲਾਉਣੀ ਹੈ ਜੀ ਆਪਾਂ। ਵਾਹਿਗੁਰੂ ਜੀ ਕਾ ਖਾਲਸਾ, ਬੋਲੇ ਸੋ ਨਿਹਾਲ। ਇਹ ਜਕਾਰਾ ਜੀ ਸਾਡਾ ਭਗਤ ਪੂਰਨ ਸਿੰਘ ਜੀ ਦੀ ਸੋਚ ਨੂੰ ਹੈ ਜੀ। ਅਸੀਂ ਸਲਿਊਟ ਕਰਦੇ ਹਾਂ ਉਹਨਾਂ ਨੂੰ, ਅਸੀਂ ਨਮਨ ਕਰਦੇ ਹਾਂ ਉਹਨਾਂ ਨੂੰ। ਅਸੀਂ ਭਗਤ ਪੂਰਨ ਸਿੰਘ ਜੀ ਦੇ ਯਾਨੀ ਕਿ ਜਿਹੜਾ ਐਡਾ ਵੱਡਾ ਸੇਵਾ ਦਾ ਪਰਵ ਚਲਾਇਆ ਉਹਨਾਂ ਨੇ, ਪਿੰਗਲਵਾੜਾ ਸਾਹਿਬ ਨੂੰ ਝੁੱਕ ਕੇ ਨਮਸਤਕ ਹੋ ਕੇ ਸਲਾਮ ਕਰਦੇ ਹਾਂ ਵੀ ਐਡੀ ਵੱਡੀ ਸੇਵਾ ਬਾਬਾ ਜੀ ਨੇ ਚਲਾਈ। ਅੱਜ ਭਗਤ ਪੂਰਨ ਸਿੰਘ ਜੀ ਦਾ ਜਨਮ ਦਿਹਾੜਾ ਜੀ। ਅਸੀਂ ਉਹਨਾਂ ਨੂੰ ਸੱਚੀ ਸ਼ਰਧਾਂਜਲੀ ਦੇਣ ਦੀ ਕੋਸ਼ਿਸ਼ ਕਰ ਰਹੇ ਹਾਂ। ਉਹਨਾਂ ਦੀ ਫੋਟੋ ਦੇ ਉੱਪਰ ਹਾਰ ਪਾ ਕੇ ਜਾਂ ਫੋਟੋਆਂ ਖਿਚਾ ਕੇ 5 ਮਿੰਟ ਲਈ ਸਾਡੇ ਜਿਵੇਂ ਲੀਡਰ ਸਾਡੇ ਜਾਂ ਨੁਮਾਇੰਦੇ ਕਰਦੇ ਆ, ਉੱਦਾਂ ਨਹੀਂ। ਅਸੀਂ ਵਾਕਈ ਉਹਨਾਂ ਦੀ ਸੋਚ ਨੂੰ ਅਪਣਾ ਕੇ ਉਹਨਾਂ ਦੀ ਸੋਚ 'ਤੇ ਪਹਿਰਾ ਦੇ ਕੇ ਅਤੇ ਅਸੀਂ ਕੋਸ਼ਿਸ਼ ਕਰ ਰਹੇ ਹਾਂ ਵੀ ਉਹਨਾਂ ਨੂੰ ਸਾਡੀ ਜ਼ਿੰਦਗੀ ਅਸੀਂ ਆਪਣੀ ਉਹਨਾਂ ਨੂੰ ਡੈਡੀਕੇਟ ਕਰ ਸਕੀਏ। ਅਸੀਂ ਆਪਣੀ ਪੂਰੀ ਲਾਈਫ ਆਪਣੇ ਆਖਰੀ ਸਵਾਸ ਤੱਕ ਉਹਨਾਂ ਨੂੰ ਆਪਣਾ ਸਰੀਰ ਡੈਡੀਕੇਟ ਕਰ ਸਕੀਏ। ਇਹ ਸਾਡੇ ਪਰਿਵਾਰ ਦਾ, ਸਾਰੇ ਪੂਰੇ ਪਰਿਵਾਰ ਦਾ ਸਾਡੀ ਟੀਮ ਦੇ ਮੈਂਬਰ ਆ। ਅਜੇ ਅਸੀਂ ਅੱਧਾ ਪਰਿਵਾਰ ਹੀ ਇੱਧਰ ਆਇਆ ਜੀ ਹਸਨਪੁਰ ਦੀ ਧਰਤੀ 'ਤੇ, ਅੱਧਾ ਪਰਿਵਾਰ ਸਾਡਾ ਬਾਰਨਾਲਾ ਦੀ ਧਰਤੀ 'ਤੇ ਹੀ ਆ। ਕਰੀਬ 55 ਮੈਂਬਰ ਸਾਡੇ ਉੱਥੇ ਨੇ, ਬਾਕੀ ਮੈਂਬਰ ਇੱਥੇ ਆ ਚੁੱਕੇ ਨੇ। 70 ਦੇ ਕਰੀਬ ਮੈਂਬਰ, 125-126 ਮੈਂਬਰ ਟੋਟਲ ਸਾਡੇ ਪਰਿਵਾਰ ਦੇ ਇਸ ਟਾਈਮ ਹੈਗੇ ਆ ਜੀ। ਅਤੇ ਸਾਰਾ ਪਰਿਵਾਰ ਭਗਤ ਪੂਰਨ ਸਿੰਘ ਜੀ ਦਾ ਜਨਮ ਦਿਹਾੜਾ ਮਨਾ ਰਿਹਾ ਜੀ ਅੱਜ। ਬਹੁਤ ਬਹੁਤ ਮੁਬਾਰਕਾਂ ਜੀ ਉਹਨਾਂ ਨੂੰ, ਉਹਨਾਂ ਸਾਡੇ ਦੇਸ਼ ਵਾਸੀਆਂ ਨੂੰ, ਉਹਨਾਂ ਸਾਡੇ ਪੰਜਾਬੀਆਂ ਨੂੰ, ਅਲੱਗ ਅਲੱਗ ਦੇਸ਼ਾਂ ਦੇ ਵਿੱਚ, ਵਿਦੇਸ਼ਾਂ ਦੇ ਵਿੱਚ ਵੱਸਦੇ ਹੋਏ ਭੈਣਾਂ ਅਤੇ ਭਰਾਵਾਂ ਅਤੇ ਬਜ਼ੁਰਗਾਂ ਅਤੇ ਮਾਵਾਂ ਨੂੰ, ਜਿਹੜੇ ਭਗਤ ਪੂਰਨ ਸਿੰਘ ਜੀ ਦੀ ਸੋਚ ਨੂੰ ਦਿਲੋਂ ਮੰਨਦੇ ਆ। ਭਗਤ ਪੂਰਨ ਸਿੰਘ ਜੀ ਨੇ 200 ਸਾਲ ਪਹਿਲਾਂ ਕਰੀਬ ਭਾਈ ਘਨੱਈਆ ਜੀ ਦੀ ਚਲਾਈ ਹੋਈ ਉਸ ਸੇਵਾ ਨੂੰ ਅੱਗੇ ਵਧਾਇਆ, ਜਿਹੜਾ ਇੱਕ ਸੜਕ ਨੂੰ ਜਿਹੜੇ ਕਿ ਮਿਲਿਆ ਪਿਆਰਾ, ਜਿਹੜਾ ਲਵਾਰਸ ਬੰਦੇ ਨੂੰ ਛੱਡ ਕੇ ਭੱਜ ਗਿਆ ਸੀ, ਉਹਨਾਂ ਦੇ ਰਿਸ਼ਤੇਦਾਰ ਉਹਨਾਂ ਨੂੰ, ਉਹਨਾਂ ਨੇ ਚੱਕ ਕੇ ਆਪਣੇ ਗਲ ਨਾਲ ਲਾਇਆ। ਉਸ ਪਿਆਰੇ ਤੋਂ ਸ਼ੁਰੂ ਹੋਈ ਸੇਵਾ ਉਹਨਾਂ ਦੀ ਅੱਜ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਉੱਥੇ ਉਹ ਲੋਕ ਰਹਿੰਦੇ ਜਿਹੜੇ ਨਿਘਰਿਆਂ ਦੇ ਘਰ ਬਣਿਆ ਹੋਇਆ, ਨਿਘਰਿਆਂ ਦਾ ਧਰ ਨਿਆਸਰਿਆਂ ਦਾ ਆਸਰਾ ਪਿੰਗਲਵਾੜਾ ਸਾਹਿਬ, ਹੁਣ ਹਜ਼ਾਰਾਂ ਦੀ ਗਿਣਤੀ 'ਚ ਰਹਿ ਰਹੇ ਨੇ। ਅਤੇ ਇਸ ਤੋਂ ਪਹਿਲਾਂ ਹੁਣ ਤੀਕਰ, ਪਿਛਲੇ ਸਾਲਾਂ ਤੋਂ ਆਜ਼ਾਦੀ 'ਚੋਂ ਲੈ ਕੇ ਹੁਣ ਤੀਕਰ ਪਤਾ ਨਹੀਂ ਕਿੰਨੇ ਹਜ਼ਾਰਾਂ ਲੋਕ ਉੱਥੇ ਆਪਣੀ ਜ਼ਿੰਦਗੀ ਨੂੰ ਆਸਰਾ ਦੇ ਚੁੱਕੇ ਆ, ਕਿੰਨੇ ਲੋਕ ਆਪਣੇ ਸਵਾਸਾਂ ਦੀ ਪੂੰਜੀ ਉਸ ਜਗ੍ਹਾ 'ਤੇ ਰਹਿ ਕੇ ਪੂਰੀ ਕਰ ਚੁੱਕੇ ਆ, ਪਤਾ ਨਹੀਂ ਕਿੰਨੇ ਲੋਕਾਂ ਦੀਆਂ ਜ਼ਿੰਦਗੀਆਂ ਉਸ ਸੰਸਥਾ ਨੇ ਬਣਾ ਦਿੱਤੀਆਂ, ਪਤਾ ਨਹੀਂ ਕਿੰਨੇ ਲੋਕਾਂ ਨੂੰ ਰਾਹੇ ਪਾਤਾ, ਕਿੰਨੇ ਲੋਕਾਂ ਨੂੰ ਜ਼ਿੰਦਗੀਆਂ ਜਿਉਣ ਜੋਗੇ ਕਰਤਾ, ਕਿੰਨੇ ਪਰਿਵਾਰਾਂ ਨੂੰ ਰੋਟੀ ਖਾਣ ਜੋਗੇ ਕਰਤਾ, ਕਿੰਨਿਆਂ ਭੈਣਾਂ ਦੀਆਂ ਵਿਆਹਾਂ ਦੇ ਵਿੱਚ, ਸ਼ਾਦੀਆਂ ਦੇ ਵਿੱਚ ਹਿੱਸੇ ਪਾਏ ਆ, ਸਹਿਯੋਗ ਕੀਤੇ ਆ, ਕਿੰਨੇ ਪਰਿਵਾਰਾਂ ਨੂੰ ਵਸਾਤਾ, ਇਹਦਾ ਕੋਈ ਅੰਦਾਜ਼ਾ ਹੀ ਨਹੀਂ ਲਾ ਸਕਦੇ। ਸੇਵਾ ਦਾ ਕੋਈ ਮੁੱਲ ਨਹੀਂ ਹੁੰਦਾ, ਸੇਵਾ ਦਾ ਕੋਈ ਸਮਾਂ ਨਹੀਂ ਹੁੰਦਾ, ਸੇਵਾ ਦੀ ਕੋਈ ਉਮਰ ਨਹੀਂ ਹੁੰਦੀ, ਸੇਵਾ ਦਾ ਕੋਈ ਟਾਈਮ ਨਹੀਂ ਹੁੰਦਾ। ਕਿਸੇ ਵੀ ਟਾਈਮ, ਕਿਸੇ ਵੀ ਸਮੇਂ, ਕਿਸੇ ਦੀ ਵੀ ਸੇਵਾ ਤੁਸੀਂ ਕਰ ਸਕਦੇ ਹੋ। ਇਹ ਜਜ਼ਬਾ ਭਗਤ ਪੂਰਨ ਸਿੰਘ ਜੀ ਨੇ ਦੱਸਿਆ, ਧਰਮਾਂ ਤੋਂ ਉੱਪਰ ਉੱਠ ਕੇ, ਜਾਤਾਂ ਤੋਂ ਉੱਪਰ ਉੱਠ ਕੇ ਉਹਨਾਂ ਨੇ ਸੇਵਾ ਕਰਕੇ ਦਿਖਾਈ। ਉਹ ਸੇਵਾ ਨੂੰ ਸਲਿਊਟ ਕਰਦੇ ਹਾਂ। ਗੁਰੂ ਸਾਹਿਬ ਨੇ, ਸ਼੍ਰੀ ਗੁਰੂ ਗ੍ਰੰਥ ਸਾਹਿਬ 11ਵੇਂ ਗੁਰੂ ਸਾਹਿਬ ਨੇ ਉਹਨਾਂ ਨੂੰ ਐਡੀ ਵੱਡੀ ਪਾਪੀ ਦਿੱਤੀ, ਪਿੰਗਲਵਾੜਾ ਸਾਹਿਬ ਦੇ ਜਿਹੜੇ ਗੋਲਕ ਆ ਉਹ ਗਰੀਬ ਦਾ ਮੂੰਹ ਬਣੇ, ਵਾਕਿਆ ਜਿਹੜੇ ਅਸਲ 'ਚ ਬਣਨਾ ਚਾਹੀਦਾ ਸੀ। ਉਹਨਾਂ ਨੂੰ ਹਰਿਮੰਦਰ ਸਾਹਿਬ ਦੀ ਪਰਿਕਰਮਾ ਦੇ ਵਿੱਚ ਗੁਰੂ ਸਾਹਿਬ ਨੇ ਇਜਾਜ਼ਤ ਦਿੱਤੀ ਉੱਥੇ ਪਿੰਗਲਵਾੜਾ ਸਾਹਿਬ ਦੇ ਗੋਲਕ ਲੱਗਣ ਦੀ। ਬਹੁਤ ਵੱਡੀ ਗੱਲ ਗੁਰੂ ਸਾਹਿਬ ਵੱਲੋਂ ਹੋਈ ਹੈ, ਕਿਸੇ ਵੱਲੋਂ, ਕਿਸੇ ਇਨਸਾਨ ਵੱਲੋਂ ਨਹੀਂ ਸੀ ਕੀਤੀ ਗਈ। ਇਨਸਾਨਾਂ ਨੇ ਤਾਂ ਫਿਰ ਇਹ ਕੀਤਾ, ਉਹ ਗੋਲਕ ਪੱਟ ਦਿੱਤੇ ਗਏ ਉੱਥੋਂ। ਅੱਜ ਉੱਥੇ ਗੋਲਕ ਦਿਖਦੇ ਨਹੀਂ ਸਾਨੂੰ। ਅਤੇ ਗੁਰੂ ਸਾਹਿਬ ਦੀ ਬਖਸ਼ੀ ਹੋਈ ਸੇਵਾ ਜਿਹੜੀ ਭਗਤ ਜੀ ਨੇ ਆਪਣੇ ਆਖਰੀ ਸਵਾਸ ਤੀਕਰ ਕੀਤੀ, ਉਹਨਾਂ ਨੂੰ ਅਸੀਂ ਨਮਨ ਕਰਦੇ। ਉਹਨਾਂ ਦੀ ਇੱਕ ਛੋਟਾ ਜਿਹਾ ਕੋਸ਼ਿਸ਼ ਕਰ ਰਹੇ ਹਾਂ, ਉਹਨਾਂ ਦੀ ਸੋਚ 'ਤੇ ਚੱਲਣ ਦਾ ਇੱਕ ਛੋਟਾ ਜਿਹਾ ਉਪਰਾਲਾ ਕਰਦੇ ਹਾਂ ਅਸੀਂ, ਉਹਨਾਂ ਦੀ ਸੋਚ 'ਤੇ ਚੱਲਣ ਦਾ ਇੱਕ ਕਦਮ ਪੁੱਟਣ ਦੀ ਕੋਸ਼ਿਸ਼ ਕਰਦੇ ਹਾਂ ਉਹਨਾਂ ਦੇ ਪੁੱਟੇ ਹੋਏ ਕਦਮਾਂ ਦੇ ਮਗਰ। ਉਹਨਾਂ ਦੇ ਚਰਨਾਂ ਦੀ ਧੂੜ ਦੇ ਬਰਾਬਰ ਵੀ ਹੈ ਨਹੀਂ, ਉਹਨਾਂ ਦੀ ਜੁੱਤੀ ਦੇ ਬਰਾਬਰ ਵੀ ਹੈ ਨਹੀਂ। ਅਸੀਂ ਕਲਯੁਗੀ ਇਨਸਾਨ, ਜੋ ਭਗਤ ਪੂਰਨ ਸਿੰਘ ਜੀ ਨੇ ਆਪਣੀ ਜ਼ਿੰਦਗੀ ਦੇ ਵਿੱਚ ਕਰਕੇ ਵਿਖਾਇਆ, ਜੋ ਭਗਤ ਪੂਰਨ ਸਿੰਘ ਜੀ ਨੇ ਪਿੰਗਲਵਾੜਾ ਐਡਾ ਵੱਡਾ ਇੱਕ ਮਿਸ਼ਨ ਖੜ੍ਹਾ ਕਰਕੇ ਵਿਖਾਇਆ, ਇਹ ਕੋਈ ਛੋਟੀ ਮੋਟੀ ਗੱਲ ਨਹੀਂ, ਇਹ ਗੁਰੂ ਸਾਹਿਬ ਦੀ ਕਿਰਪਾ ਤੋਂ ਬਿਨਾਂ ਨਹੀਂ ਹੋ ਸਕਦੀ। ਭਗਤ ਪੂਰਨ ਸਿੰਘ ਜੀ ਨੇ ਅੱਜ ਤੱਕ ਜਿੰਨੀਆਂ ਸੇਵਾਵਾਂ ਕੀਤੀਆਂ, ਜੋ ਉਹਨਾਂ ਨੇ ਜ਼ਿੰਦਗੀਆਂ ਲੋਕਾਂ ਦੀਆਂ ਬਦਲੀਆਂ, ਜਿੰਨੀਆਂ
ਇਨਸਾਨਾਂ ਨੂੰ ਸੇਧਾਂ ਦਿੱਤੀਆਂ, ਜਿੰਨਾ ਉਹਨਾਂ ਨੇ ਲਿਟਰੇਚਰ ਬਣਾ ਕੇ ਸਾਡੇ ਤੀਕਰ ਪਹੁੰਚਦਾ ਕੀਤਾ। ਜੋ ਪਿੰਗਲਵਾੜਾ ਲਿਟਰੇਚਰ ਦੀ ਸੇਵਾ ਕਰ ਰਿਹਾ, ਸਾਡੀਆਂ ਧਾਰਮਿਕ ਜਥੇਬੰਦੀਆਂ ਵੀ ਨਹੀਂ ਕਰ ਸਕੀਆਂ ਉਹਨਾਂ, ਜਿੰਨਾ ਲਿਟਰੇਚਰ ਪਿੰਗਲਵਾੜਾ ਸਾਹਿਬ ਵੱਲੋਂ ਵੰਡਿਆ ਅਤੇ ਲੋਕਾਂ ਤੀਕਰ ਪਹੁੰਚਾਇਆ ਜਾਂਦਾ, ਐਸ ਜੀ ਪੀ ਸੀ ਵੱਲੋਂ ਵੀ ਨਹੀਂ ਕੀਤਾ ਗਿਆ ਅੱਜ ਤੀਕਰ ਉਹਨਾਂ। ਜੋ ਭਗਤ ਜੀ ਨੇ ਜਿੰਨਾ ਸਾਹਿਤ ਲਿਖਿਆ, ਭਾਈ ਵੀਰ ਸਿੰਘ ਜੀ ਉਹਨਾਂ ਨੇ ਜਿੰਨਾ ਸਾਹਿਤ ਲਿਖਿਆ ਜਾਂ ਉਹਨਾਂ ਨੂੰ ਇਸ ਲੈਵਲ ਤੀਕਰ ਪਹੁੰਚਾਇਆ, ਹੁਣ ਬੀਬੀ ਇੰਦਰਜੀਤ ਕੌਰ ਜੀ ਸਾਡੇ ਮਾਂ ਸਮਾਨ ਸੱਚੇ ਪਾਤਸ਼ਾਹ ਮਿਹਰ ਕਰਨ ਸਾਡੇ ਵਰਗੇ ਅਕਾਲ ਜੁਗੀਆਂ ਨੂੰ ਉਸ ਰੱਬੀ ਰੂਹ ਦੇ ਦਰਸ਼ਨ ਕਰਨ ਦਾ ਕਿਤੇ ਮੌਕਾ ਮਿਲੇ, ਕਿਤੇ ਚਰਨ ਸਪਰਸ਼ ਕਰਨ ਦਾ ਮੌਕਾ ਮਿਲੇ, ਸਾਨੂੰ ਸੱਚੇ ਪਾਤਸ਼ਾਹ ਨੇ ਹਜੇ ਬਖਸ਼ਿਆ ਨਹੀਂ ਮੌਕਾ ਉਹ। ਅਸੀਂ ਕੋਸ਼ਿਸ਼ ਕਰਾਂਗੇ ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰਦੇ ਹਾਂ ਵੀ ਉਹ ਸਾਡੀ ਮਾਂ ਇੱਥੇ ਸਾਡੇ ਕੋਲ ਆ ਕੇ ਕਿਸੇ ਦਿਨ ਸਾਨੂੰ ਇਸ ਘਰ ਦੇ ਵਿੱਚ ਰਹਿਣ ਦੀ ਇਜਾਜ਼ਤ ਦੇ ਕੇ ਜਾਣ, ਸਾਡੇ ਸਿਰ ਦੇ ਉੱਪਰ ਹੱਥ ਰੱਖਣ, ਸਾਡੀ ਪਿੱਠ ਥਾਪਣ। ਅਸੀਂ ਅਰਦਾਸ ਕਰਦੇ ਹਾਂ ਵਾਹਿਗੁਰੂ ਅੱਗੇ ਸੱਚੇ ਪਾਤਸ਼ਾਹ ਇਹ ਦਿਨ ਵੀ ਛੇਤੀ ਲੈ ਕੇ ਆਉਣ। ਸਾਡੇ ਪਰਿਵਾਰ ਦੇ ਮੈਂਬਰ ਤੁਸੀਂ ਬੈਠੇ ਦੇਖਦੇ ਹੋ, ਰੰਗਾ ਅੰਗਰੇਜ਼ ਚਿੱਟਾ ਅੰਗਰੇਜ਼ ਮੂੰਹ ਦੇ ਵਿੱਚ ਕੀੜੇ ਪੈ ਗਏ। ਇੱਧਰ ਗੋਪਾਲ ਸਾਡਾ 40 ਸਾਲ ਗੁਲਾਮੀ ਸਹੀ, ਬਾਪੂ ਦੇ ਸਿਰ 'ਚ ਕੀੜੇ ਪੈ ਗਏ, ਬਾਪੂ ਜੀ ਦੇ ਪੈਰਾਂ ਦੇ ਵਿੱਚ ਵੱਡੇ ਵੱਡੇ ਜ਼ਖਮ ਹੋ ਗਏ। ਬਾਪੂ ਜੀ ਆਪਣੇ ਪੁੱਤ ਨੂੰ ਲੈ ਕੇ ਪਿਛਲੇ 10 ਸਾਲਾਂ ਤੋਂ ਵਿਚਾਰਾ ਫਿਜੀਕਲੀ ਡਿਸੇਬਲ, ਮੈਂਟਲੀ ਆਪਣੇ ਪੁੱਤ ਨੂੰ ਲੈ ਕੇ ਸੜਕਾਂ ਦੇ ਧੱਕੇ ਖਾ ਰਹੇ ਨੇ। ਬਾਪੂ ਕੇਸਰ ਸਿੰਘ ਜਿਹਨਾਂ ਦੇ ਸਿਰ ਲੱਤ ਦੇ ਵਿੱਚ ਕੀੜੇ ਪੈ ਗਏ। ਬਾਪੂ ਦਰਸੂ ਸਿੰਘ ਜਿਹੜਾ ਅੱਖਾਂ ਤੋਂ ਬਲਾਇੰਡ ਅੱਧਾ ਬੱਚਾ ਆਪਣੇ ਘਰ ਦੇ ਇੱਕ ਕਮਰੇ ਦੇ ਵਿੱਚ ਪਿਆ, ਜਿਹੜਾ ਕੋਈ ਪਰਿਵਾਰ ਦਾ ਮੈਂਬਰ ਨਹੀਂ ਸੀ, ਪਿੰਡ ਦੇ ਵਿੱਚ ਰੋਟੀਆਂ ਮੰਗ ਮੰਗ ਕੇ ਖਾਂਦਾ ਸੀ, ਅੱਧਾ ਬੱਚਾ ਹੋਇਆ ਸਰੀਰ ਲੈ ਕੇ ਇੱਦਾਂ ਹੀ ਤੁਰਿਆ ਫਿਰਦਾ ਸੀ। ਟੋਨੀ ਵੀਰ ਸਾਡਾ ਐਮ ਕੌਮ ਦੇ ਵਿੱਚ ਗੋਲਡ ਮੈਡਲਿਸਟ ਕੁਰਕਸ਼ੇਤਰ ਯੂਨੀਵਰਸਿਟੀ ਤੋਂ ਇਹੋ ਜਿਹੇ ਹਾਲਾਤਾਂ 'ਚ ਘੁੰਮ ਰਿਹਾ ਸੀ ਸੜਕਾਂ ਦੇ ਉੱਪਰ, ਕਈ ਸਾਲਾਂ ਤੋਂ ਜ਼ਿੰਦਗੀ ਨਰਕ ਤੋਂ ਵੀ ਮਾੜੇ ਹਾਲਾਤਾਂ ਨਿਕਲੀਆਂ ਗਈਆਂ। ਬਾਪੂ ਬੇਅੰਤ ਸਿੰਘ ਢਿੱਲੋਂ ਜੀ ਆਪਣੇ ਘਰ ਦੇ ਵਿੱਚ 1 ਸਾਲ ਤੋਂ ਬੰਦੀ ਬਣਾ ਕੇ ਰੱਖਿਆ ਹੋਇਆ ਸੀ, ਆਪਣੀ ਟੋਇਲਟ ਦੇ ਬਾਥਰੂਮ ਦੇ ਉੱਪਰ 1 ਸਾਲ ਤੋਂ ਰਹਿ ਰਹੇ ਸੀ, ਮੰਜੇ ਦੇ ਉੱਪਰ ਦੇ ਥੱਲੇ 1 ਸਾਲ ਦਾ ਮਲ ਮੂਤਰ ਉੱਥੇ ਹੀ ਪਿਆ ਸੀ। ਬੱਚਿਆਂ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਸੀ ਵੀ ਛੇਤੀ ਮਰ ਜਾਵੇ, ਇਹਨੂੰ ਪ੍ਰਸ਼ਾਦਾ ਤੱਕ ਵੀ ਨਹੀਂ ਦਿੱਤਾ ਜਾਂਦਾ ਸਹੀ ਤਰੀਕੇ ਦੇ ਨਾਲ। ਇੱਦਾਂ ਦੀਆਂ ਪਤਾ ਨਹੀਂ ਕਿੰਨੀਆਂ ਕਹਾਣੀਆਂ, ਕਿੰਨੇ ਦਾਸਤਾਵਾਂ, ਕਿੰਨੀਆਂ ਕੀ ਹੱਦ ਬੀਤੀਆਂ ਵਾ ਜਿਹੜੀਆਂ ਤੁਹਾਡੇ ਤੱਕ ਅਸੀਂ ਅਕਸਰ ਪਹੁੰਚਾਉਂਦੇ ਰਹਿੰਦੇ ਹਾਂ। ਇਸ ਟਾਈਮ 125 ਪਰਿਵਾਰ ਦਾ ਮੈਂਬਰ ਸਾਡੇ ਕੋਲ ਰਹਿ ਰਿਹਾ, 200 ਤੋਂ ਪਲੱਸ ਪਰਿਵਾਰ ਦੇ ਮੈਂਬਰ ਆਪਣੀਆਂ ਜ਼ਿੰਦਗੀਆਂ ਦੇ ਵਿੱਚ ਵਾਪਸ ਜਾ ਚੁੱਕੇ ਆ, 90 ਦੇ ਕਰੀਬ ਸਾਡੇ ਮੈਂਬਰ ਉਸ ਅਕਾਲ ਪੁਰਖ ਵਾਹਿਗੁਰੂ ਦੇ ਕੋਲ ਜਾ ਚੁੱਕੇ ਆ ਜਿਹਨਾਂ ਦੀ ਸਵਾਸਾਂ ਦੀ ਪੂੰਜੀ ਪੂਰੀ ਹੋ ਗਈ। ਜਦ ਤੱਕ ਇਸ ਕਲਯੁਗੀ ਸਰੀਰ ਦੇ ਸਵਾਸ ਚੱਲਦੇ ਆ ਸੱਚੇ ਪਾਤਸ਼ਾਹ ਮਿਹਰ ਕਰਨ, ਆਖਰੀ ਸਵਾਸ ਤੱਕ ਅਸੀਂ ਇਸ ਸੇਵਾ ਨੂੰ ਅੱਗੇ ਵਧਾਉਂਦੇ ਰਹਾਂਗੇ, ਸੱਚੀ ਅਤੇ ਸੁੱਚੀ ਨੀਤ ਦੇ ਨਾਲ ਅਸੀਂ ਸੇਵਾ ਕਰ ਸਕੀਏ। ਤੁਹਾਨੂੰ ਵੀ ਸਾਰੇ ਭੈਣਾਂ ਅਤੇ ਭਰਾਵਾਂ ਨੂੰ, ਬਜ਼ੁਰਗਾਂ ਅਤੇ ਮਾਵਾਂ ਨੂੰ ਬੇਨਤੀ ਆ, ਜੇ ਤੁਹਾਨੂੰ ਕਦੇ ਲੱਗੇ ਤੁਹਾਡੇ ਬੱਚੇ ਹਾਂ ਅਸੀਂ ਕਿਸੇ ਗਲਤ ਰਾਹ ਪੈ ਗਏ, ਕਿਸੇ ਕਰਾਹੇ ਪੈ ਗਏ, ਸਾਡੇ ਸਾਨੂੰ ਕੰਨੋਂ ਫੜ ਕੇ ਸਮਝਾਇਓ ਜ਼ਰੂਰ। ਸਾਨੂੰ ਭਗਤ ਜੀ ਦੀ ਸੋਚ ਤੋਂ ਜੇ ਪਾਸੇ ਹਟਦਾ ਤੁਹਾਨੂੰ ਕਦੇ ਦਿਖਣ ਸਾਡੀ ਟੀਮ ਦਾ ਕੋਈ ਵੀ ਮੈਂਬਰ, ਅਤੇ ਤੁਸੀਂ ਆਪਣੇ ਬੱਚੇ ਸਮਝ ਕੇ ਸਾਨੂੰ ਜ਼ਰੂਰ ਸਮਝਾਇਓ, ਸਾਨੂੰ ਮਾਰਗਦਰਸ਼ਨ ਦਿਓ। ਸਾਡੀ ਆਖਰੀ ਕੋਸ਼ਿਸ਼ ਅਤੇ ਪਹਿਲੀ ਕੋਸ਼ਿਸ਼ ਇਹੀ ਰਹੂਗੀ ਵੀ ਭਗਤ ਜੀ ਦੇ ਦੱਸੇ ਹੋਏ ਰਸਤੇ ਦੇ ਉੱਪਰ ਅਸੀਂ ਚੱਲ ਸਕੀਏ, ਉਹਨਾਂ ਦੇ ਪਾਏ ਹੋਏ ਪੂਰਨਿਆਂ ਦੇ ਉੱਪਰ ਅਸੀਂ ਚੱਲ ਸਕੀਏ। ਅਸੀਂ ਸਾਰੇ ਦੁਨੀਆਂ ਦੇ ਵਿੱਚ ਰਹਿੰਦੇ ਸਾਡੇ ਭੈਣਾਂ ਭਰਾਵਾਂ ਨੂੰ ਜਿਹੜੇ ਭਗਤ ਜੀ ਦੀ ਸੋਚ ਨੂੰ ਅਪਣਾਉਣਾ ਚਾਹੁੰਦੇ ਆ ਜਾਂ ਅਪਣਾ ਰਹੇ ਨੇ ਜਾਂ ਉਹਨਾਂ ਦੀ ਸੋਚ 'ਤੇ ਚੱਲ ਰਹੇ ਨੇ ਜਾਂ ਚੱਲਣਾ ਚਾਹੁੰਦੇ ਆ, ਇੱਕੋ ਹੀ ਬੇਨਤੀ ਕਰਦੇ ਹਾਂ ਵੀ ਆਹੀ ਸਮਾਵਾਂ ਹੁਣ ਪੰਜਾਬ ਦੇ ਵਿੱਚ, ਆਹੀ ਸਮਾਵਾਂ ਵਰਲਡ ਦੇ ਵਿੱਚ ਸੇਵਾ ਦੀ ਲੋੜ ਹੈ। ਇਸ ਟਾਈਮ ਇਨਸਾਨ ਤਰਾਹ ਤਰਾਹ ਕਰ ਰਿਹਾ, ਕੀੜੇ ਪੈਣੇ ਸ਼ੁਰੂ ਹੋ ਗਏ, ਜਿਹੜੀਆਂ ਗਾਲਾਂ ਸੀ ਉਹ ਸੱਚ ਹੋ ਗਈਆਂ, ਅੱਜ ਇਨਸਾਨ ਸੜਕਾਂ ਦੇ ਉੱਪਰ ਜ਼ਿੰਦਗੀ ਕੀੜਿਆਂ ਵਾਂਗ ਜਿਉਣ ਲਈ ਮਜਬੂਰ ਹੋ ਗਿਆ। ਇਸ ਤੋਂ ਮਾੜਾ ਸਮਾਂ ਨਹੀਂ ਆ ਸਕਦਾ, ਇਸ ਤੋਂ ਜ਼ਿਆਦਾ ਸਮਾਂ ਮਾੜਾ ਨਹੀਂ ਆ ਸਕਦਾ। ਅੱਜ ਇਨਸਾਨ ਸਾਡੇ ਧਾਰਮਿਕ ਸਥਲਾਂ ਦੇ ਬਾਹਰ ਵੀ ਧੱਕੇ ਖਾ ਰਿਹਾ, ਕੁੱਟ ਖਾ ਰਿਹਾ, ਛਿੱਪਰ ਖਾ ਰਿਹਾ, ਉਹਨੂੰ ਉੱਥੇ ਵੀ ਸੇਵਾ ਨਹੀਂ ਮਿਲਦੀ, ਉੱਥੇ ਵੀ ਉਹਨਾਂ ਦੀ ਮਦਦ ਨਹੀਂ ਹੁੰਦੀ। ਅੱਜ ਇਸ ਤੋਂ ਵੱਧ ਮਾੜਾ ਸਮਾਂ ਨਹੀਂ ਆ ਸਕਦਾ, ਸਾਡੇ ਸਰਕਾਰੀ ਸਿਸਟਮ ਸਰਕਾਰੀ ਹੋਸਪਿਟਲਾਂ ਦੇ ਵਿੱਚ ਇਨਸਾਨਾਂ ਨੂੰ ਧੱਕੇ ਮਾਰ ਕੇ ਬਾਹਰ ਕੱਢਿਆ ਜਾਂਦਾ, ਉਹਨਾਂ ਦੀ ਕੋਈ ਮਦਦ ਨਹੀਂ ਕੀਤੀ ਜਾਂਦੀ, ਜਿਹੜੇ ਕਿ ਲਵਾਰਸ ਨੇ ਜਿਹਨਾਂ ਨੂੰ ਵਾਕਿਆ ਲੋੜ ਆ, ਜਿਹਨਾਂ ਦੇ ਪਿੱਛੇ ਭਰੇ ਪੂਰੇ ਪਰਿਵਾਰ ਆ, ਜਿਹਨਾਂ ਦੇ ਪਿੱਛੇ ਪੈਸੇ ਖਰਚਣ ਵਾਲੇ ਹੈਗੇ ਨੇ, ਉਹ ਤਾਂ ਉੱਥੇ ਇਲਾਜ ਕਰਵਾ ਸਕਦੇ ਨੇ, ਜਿਹਨਾਂ ਦੇ ਮਗਰ ਕੋਈ ਨਹੀਂ ਹੈਗਾ ਉਹਨਾਂ ਦਾ ਕੋਈ ਨਹੀਂ ਹੈਗਾ ਦੁਨੀਆਂ 'ਤੇ। ਇਸ ਟਾਈਮ ਲੋੜ ਆ ਭਗਤ ਜੀ ਦੀ ਸੋਚ ਨੂੰ ਅਪਣਾਉਣ ਦੀ, ਇਸ ਟਾਈਮ ਲੋੜ ਆ ਸਾਡੇ ਪੰਜਾਬ ਨੂੰ ਬਚਾਉਣ ਦੀ, ਭਗਤ ਜੀ ਦੇ ਦੱਸੇ ਹੋਏ ਕਦਮਾਂ 'ਤੇ ਚੱਲਣ ਦੀ। ਭਗਤ ਜੀ ਨੇ ਬਾਣੀ ਬੜੇ ਨੇੜਿਓਂ ਬਹੁਤ ਵਧੀਆ ਤਰੀਕੇ ਨਾਲ ਪੜ੍ਹੀ, ਉਹਨਾਂ ਨੂੰ ਉਚਾਰਿਆ, ਬੜੇ ਸੂਝਵਾਨ, ਬੜੇ ਵਿਦਵਾਨ ਸੀ, ਬੜੇ ਜਿਵੇਂ ਕਿ ਕਹਿ ਸਕਦੇ ਉਹਨਾਂ ਦਾ ਤਾਂ ਕੋਈ ਮੇਲ ਹੀ ਨਹੀਂ, ਉਹਨਾਂ ਦਾ ਕੋਈ ਸਾਡੇ ਕੋਲ ਕੋਈ ਉਹ ਨਹੀਂ ਹੈਗੇ, ਲਫ਼ਜ਼ ਨਹੀਂ ਹੈਗੇ ਵੀ ਅਸੀਂ ਉਹਨਾਂ ਬਾਰੇ ਬਿਆਨ ਕਰ ਸਕੀਏ। ਪਰ ਅੱਜ ਸਾਡੇ ਗੁਰੂ ਸਾਹਿਬ ਨੂੰ, ਅੱਜ ਸਾਡੇ 11ਵੇਂ ਗੁਰੂ ਗੁਰੂ ਗ੍ਰੰਥ ਸਾਹਿਬ ਨੂੰ ਖਤਰਾ ਪੈਦਾ ਹੋਇਆ ਹੋਇਆ, ਅੱਜ ਸਾਡੇ 11ਵੇਂ ਗੁਰੂ ਨੂੰ ਅਸੀਂ ਉਹਨਾਂ ਨੂੰ ਸਿੰਘਾਸਨ ਦੇ ਰਹੇ ਹਾਂ, ਰਾਖੀ ਕਰ ਰਹੇ ਹਾਂ ਅਸੀਂ ਉਹਨਾਂ ਦੀ, ਸਾਡਾ ਰਾਖਾ ਤੋਂ ਸਭ ਦੀ ਥਾਈਂ ਹਰ ਟਾਈਮ ਅਰਦਾਸਾਂ ਦੇ ਵਿੱਚ ਦਿੰਦੇ ਹਾਂ।
ਪਰ ਅਸੀਂ ਉਹਨਾਂ ਦੀ ਰਾਖੀ 'ਤੇ ਲੱਗੇ ਹੋਏ ਹਾਂ। ਅਸੀਂ ਗੁਰੂ ਘਰਾਂ ਦੇ ਵਿੱਚ ਉਹਨਾਂ ਨੂੰ ਬੰਦ ਕਰਕੇ ਜਿੰਦੇ ਲਾ ਕੇ ਰੱਖਦੇ ਹਾਂ। ਅਸੀਂ ਉਹਨਾਂ ਦੇ ਕੈਮਰੇ ਲਾ ਕੇ ਰੱਖਦੇ ਹਾਂ ਵੀ ਜਿੱਦਾਂ ਕੋਈ ਗੁਰੂ ਸਾਹਿਬ ਨੂੰ ਸਾਡੇ ਗਿਆਰਵੇਂ ਗੁਰੂ ਨੂੰ ਕੋਈ ਨੁਕਸਾਨ ਨਾ ਪਹੁੰਚਾ ਦੇਵੇ। ਇਸ ਤੋਂ ਵੱਧ ਮਾੜਾ ਸਮਾਂ ਨਹੀਂ ਆ ਸਕਦਾ। ਅੱਜ ਸਾਨੂੰ ਗੀਤਾ ਦੀ ਰਾਖੀ ਕਰਨੀ ਪੈਂਦੀ ਆ, ਸਾਨੂੰ ਕੁਰਾਨ ਦੀ ਰਾਖੀ ਕਰਨੀ ਪੈਂਦੀ ਆ, ਸਾਨੂੰ ਬਾਈਬਲ ਦੀ ਰਾਖੀ ਕਰਨੀ ਪੈਂਦੀ ਆ। ਯਾਨੀ ਕਿ ਇਹ ਸਮਾਂ ਕਿਸੇ ਯੁੱਗ 'ਚ ਨਹੀਂ ਆਇਆ। ਚਾਹੇ ਇਸ ਤੋਂ ਪਹਿਲਾਂ ਜਿੱਥੇ ਮਰਜ਼ੀ ਚਲੇ ਜਾਓ, ਜਦੋਂ ਇਸ ਧਰਮ ਨੂੰ ਕੁਚਲਣ ਦੀ ਗੱਲ ਕੀਤੀ ਗਈ, ਜਦੋਂ ਭਾਈ ਮਨੀ ਸਿੰਘ, ਭਾਈ ਮਤੀ ਦਾਸ ਜੀ, ਉਹਨਾਂ ਨੂੰ ਬੰਦ ਕੱਟਿਆ ਗਿਆ, ਖੋਪੜੀਆਂ ਲਾਹੀਆਂ ਗਈਆਂ, ਗੁਰੂ ਗ੍ਰੰਥ ਸਾਹਿਬ ਨੂੰ ਤਾਂ ਉਦੋਂ ਵੀ ਤਾਰੋ ਪੀੜ ਨਹੀਂ ਕੀਤਾ ਗਿਆ। ਉਸ ਟਾਈਮ ਵੀ ਨਹੀਂ ਇਹ ਹਾਲਾਤ ਪੈਦਾ ਹੋਏ ਸੀ ਜਿਹੜੇ ਅੱਜ ਹੋ ਗਏ ਨੇ। ਕੰਧਾਂ ਦੇ ਉੱਤੇ ਚਮਕਾਟਾਂ ਪਾੜ ਪਾੜ ਕੇ ਗੁਰੂ ਗ੍ਰੰਥ ਸਾਹਿਬ ਦੇ ਅੰਗਾਂ ਨੂੰ ਨਾਲੀਆਂ ਦੇ ਵਿੱਚ ਬਹਾਤਾ ਸਾਡੇ ਗੁਰੂ ਨੂੰ। ਇਸ ਤੋਂ ਵੱਧ ਬੜਾ ਸਮਾਂ ਨਹੀਂ ਆ ਸਕਦਾ ਕਦੇ ਪੰਜਾਬ ਦੇ ਵਿੱਚ। ਇਹਦੇ ਦੋਸ਼ੀ ਕੌਣ ਆ, ਇਹਦੇ ਜਿਹੜੇ ਸਜ਼ਾ ਦੇ ਹੱਕਦਾਰ ਕੌਣ ਆ, ਉਹ ਨਿਰੰਕਾਰ ਆਪੇ ਦੇਖੂਗਾ, ਉਹ ਅਕਾਲ ਪੁਰਖ ਵਾਹਿਗੁਰੂ ਆਪੇ ਦੇਖੂਗੇ, ਉਹ ਕਲਗੀਆਂ ਵਾਲਾ ਬੈਠਾ ਵਾ ਇਸ ਚੀਜ਼ ਨੂੰ ਵਿਧੀ ਦੇ ਵਿਧਾਨ ਮੁਤਾਬਕ ਚਲਾਉਣ ਲਈ। ਪਰ ਆਪਣਾ ਹੱਕ ਬਣਦਾ ਸਾਰਿਆਂ ਦਾ ਵੀ ਅਸੀਂ ਉਸ ਸਮੇਂ ਨੂੰ ਵਿਚਾਰੀਏ। ਅੱਜ ਸਮੇਂ ਦੀ ਲੋੜ ਆ ਵੀ ਆਪਾਂ ਧਰਮਾਂ ਅਤੇ ਜਾਤਾਂ ਅਤੇ ਪਾਤਾਂ ਤੋਂ ਉੱਪਰ ਉੱਠ ਕੇ ਸੇਵਾ ਦੇ ਵਿੱਚ ਲੱਗੀਏ। ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ ਹਰੇਕ ਧਰਮ ਦੇ ਵਿੱਚ ਕਹੀ ਗਈ ਹੈ। ਅਸੀਂ ਸਿੱਖ ਧਰਮ ਨੂੰ ਬਿਲੋਂਗ ਕਰਦੇ ਹਾਂ, ਅਸੀਂ ਉਹਦੇ ਬਾਨੀ ਹਾਂ, ਅਸੀਂ ਉਹਦੀ ਸੋਚ ਦੇ ਮੁਤਾਬਕ ਚੱਲਦੇ ਹਾਂ। ਪਰ ਸਿੱਖ ਧਰਮ ਦੇ ਵਿੱਚ ਸਭ ਤੋਂ ਪਹਿਲਾਂ ਉੱਤਮ ਗੱਲ ਇਹ ਕਹੀ, ਗੁਰੂ ਨਾਨਕ ਪਾਤਸ਼ਾਹ ਨੇ ਇੱਕ ਓਂਕਾਰ, ਉਹਨਾਂ ਨੇ ਇਹੀ ਗੱਲ ਸਮਝਾਈ ਆ ਵੀ ਇੱਕੋ ਹੀ ਹੈਗਾ ਵਾ ਸਭ ਕੁਛ, ਅਤੇ ਉਸੇ ਮੁਤਾਬਕ ਅਸੀਂ ਚੱਲ ਰਹੇ ਹਾਂ। ਇਨਸਾਨ ਦਾ ਜਾਤਾਂ ਪਾਤਾਂ ਦਾ ਤਾਂ ਅਸੀਂ ਵੰਡ ਲਿਆ ਵੋਟਾਂ ਵਾਸਤੇ, ਪਰ ਅਸੀਂ ਕਦੇ ਸੋਚਿਆ, ਸਾਡੇ ਕਦੇ ਲੀਡਰਾਂ ਨੇ, ਨੁਮਾਇੰਦਿਆਂ ਨੇ ਕਦੇ ਸੋਚਿਆ ਜਦੋਂ ਉਹ ਬਿਮਾਰ ਹੁੰਦੇ ਆ, ਜਦੋਂ ਉਹਨਾਂ ਦੇ ਆਪਰੇਟ ਹੁੰਦੇ ਆ ਵੱਡੇ ਵੱਡੇ ਮਹਿੰਗੇ ਮਹਿੰਗੇ ਹਸਪਤਾਲਾਂ 'ਚ, ਅਤੇ ਉਹਨਾਂ ਦੇ ਜਦੋਂ ਬਲੱਡ ਚੜ੍ਹਦਾ, ਕਦੇ ਉਹਨਾਂ ਨੇ ਪੁੱਛੀ ਇਹ ਗੱਲ ਵੀ ਇਹ ਕਿਸੇ ਦਲਿਤ ਦਾ ਖੂਨ ਤਾਂ, ਇਹ ਖੂਨ ਕਿਸੇ ਐਸੀ ਜਾਂ ਕਿਸੇ ਮਾੜੀ ਜਾਤ ਦੇ ਇਨਸਾਨ ਦਾ ਤਾਂ ਨਹੀਂ, ਇਹ ਕਿਸੇ ਧਰਮ ਦੇ ਨਾਲ ਸਪੈਸ਼ਲੀ ਕਿਸੇ ਹਿੰਦੂ, ਕਿਤੇ ਸਿੱਖ, ਕਿਸੇ ਮੁਸਲਮਾਨ ਜਾਂ ਕਿਸੇ ਈਸਾਈ ਦਾ ਤਾਂ ਨਹੀਂ। ਉਦੋਂ ਅਸੀਂ ਨਹੀਂ ਪੁੱਛਦੇ, ਉਦੋਂ ਅਸੀਂ ਡਾਕਟਰ ਨੂੰ ਕਹਿੰਦੇ ਹਾਂ ਬਸ ਤੁਸੀਂ ਸਾਡੀ ਜਾਨ ਬਚਾ ਲਓ ਜੀ। ਉਦੋਂ ਸਿਰਫ ਅਸੀਂ ਉਹ ਪੋਜ਼ਿਟਿਵ, ਬੀ ਪੋਜ਼ਿਟਿਵ, ਬੀ ਨੈਗੇਟਿਵ ਇਹ ਦੇਖਦੇ ਹਾਂ। ਉਦੋਂ ਅਸੀਂ ਸਿਰਫ ਉਹਦਾ ਪੋਜ਼ਿਟਿਵ, ਨੈਗੇਟਿਵ, ਉਹਦੇ ਉਹਦਾ ਜਿਹੜਾ ਗਰੁੱਪ ਆ ਉਹ ਦੇਖਦੇ ਹਾਂ, ਅਸੀਂ ਉਹਦੀ ਜਾਤ ਨਹੀਂ ਦੇਖਦੇ, ਅਸੀਂ ਉਹਦੀ ਧਰਮ ਨਹੀਂ ਦੇਖਦੇ। ਅੱਜ ਅਸੀਂ ਜਦੋਂ ਆਪਦੇ ਆਪ ਨੂੰ ਵੰਡਣ 'ਤੇ ਲੱਗੇ ਹੋਏ ਹਾਂ, ਕਿਉਂ ਨਹੀਂ ਸੋਚਦੇ ਅਸੀਂ ਉਸ ਟਾਈਮ ਜਦੋਂ ਵਾਕਈ ਸਾਨੂੰ ਲੋੜ ਹੁੰਦੀ ਆ ਉਸ ਬਲੱਡ ਦੀ, ਜਿਹੜਾ ਕਿਸੇ ਮੁਸਲਮਾਨ ਦਾ ਹੋ ਸਕਦਾ, ਜਿਹੜਾ ਕਿਸੇ ਹਿੰਦੂ ਦਾ ਹੋ ਸਕਦਾ। ਭਗਤ ਜੀ ਦੀ ਸੋਚ ਸਭ ਇੱਕੋ ਹੀ ਇੱਕ ਸਿਖਾਉਂਦੀ ਸੀ, ਗੁਰੂ ਸਾਹਿਬ ਦਾ ਓਟ ਆਸਰਾ ਲੈਣਾ ਬਹੁਤ ਜ਼ਰੂਰੀ ਆ, ਕਿਉਂਕਿ ਇਹਨਾਂ ਭਗਤਾਂ ਦਾ ਠੀਕ ਹੋਣਾ ਗੁਰੂ ਸਾਹਿਬ ਦੇ ਓਟ ਆਸਰੇ ਤੋਂ ਬਿਨਾਂ ਮੁਮਕਿਨ ਹੀ ਨਹੀਂ ਹੈਗਾ। ਬਾਣੀ ਤੋਂ ਬਿਨਾਂ ਕੁਛ ਹੋ ਹੀ ਨਹੀਂ ਸਕਦਾ। ਸਾਡੇ ਵਰਗੇ ਕਲਯੁਗੀਆਂ ਨੂੰ 40 ਸਾਲ ਦੀ ਉਮਰ 'ਚ ਸਮਝ ਆਈ, ਇੰਨੇ ਪਾਪ ਕੀਤੇ, ਇੰਨੇ ਗਲਤ ਕੰਮ ਕੀਤੇ, ਕੋਈ ਚੀਜ਼ ਛੱਡੀ ਨਹੀਂ, ਗਲਤ ਕੰਮ ਨਹੀਂ। ਉਹ ਜ਼ਿੰਦਗੀ ਦੇ ਵਿੱਚ ਜਿਹੜੇ ਸਾਡੇ ਪੁਰਾਣੇ ਵਾਕਫ ਆ, ਸ਼ਾਇਦ ਉਹਨਾਂ ਨੂੰ ਪੁੱਛੋ ਵੀ 9000 ਚੂਹਾ ਖਾ ਕੇ ਦਿੱਲੀ ਹੱਜ ਨੂੰ ਚੱਲੀ, ਕਹਿਣਗੇ ਉਹ ਸਾਡੇ ਲਈ। ਪਰ ਵਾਹਿਗੁਰੂ ਨੇ ਜੋ ਟਰਨਿੰਗ ਪੁਆਇੰਟ ਲੈਫਟ ਲਾਈਫ ਦੇ ਵਿੱਚ 40ਵੇਂ ਸਾਲ ਦੇ ਵਿੱਚ ਲੈ ਕੇ ਆਉਂਦਾ, ਅਤੇ ਪਿਛਲੇ 3 ਸਾਲਾਂ 'ਚ ਜੋ ਹਰ ਪਲ ਹੰਢਾ ਰਹੇ ਹਾਂ, ਹਰ ਪਲ ਜਿਉਂ ਰਹੇ ਹਾਂ, 3 ਸਾਲ ਹੋਏ ਹਜੇ ਜਨਮ ਹੋਇਆ ਨੂੰ, ਇੱਦਾਂ ਲੱਗਦਾ 3 ਸਾਲ ਦੇ ਬੱਚੇ ਹਾਂ ਅਸੀਂ ਇਸ ਧਰਤੀ ਦੇ ਉੱਪਰ, ਇਸ ਸੇਵਾ ਦੇ ਵਿੱਚ, ਇਸ ਦੁਨੀਆ ਦੇ ਵਿੱਚ। ਸਿਰਫ 3 ਸਾਲ ਦੀ ਏਜ ਆ ਸਾਡੀ, ਕਿਉਂਕਿ 40 ਸਾਲ ਤਾਂ ਹਨੇਰੇ 'ਚ ਹੀ ਕੱਢਤੇ, 40 ਸਾਲ ਤਾਂ ਕਲਯੁੱਗ ਦੇ ਵਿੱਚ ਹੀ ਕੱਢਤੇ, 40 ਸਾਲ ਤਾਂ ਪਤਾ ਹੀ ਨਹੀਂ ਲੱਗਿਆ ਕਿੱਥੇ ਕੱਢਤੇ, ਸਮਾਂ ਵਿਅਰਥ ਕਰਤਾ। ਹੁਣ ਜਦ ਵੀ ਕਦੇ 1-20 ਸੈਕਿੰਡ ਜਾਇਆ ਜਾਂਦਾ ਤਾਂ ਸੋਚੀਦਾ ਵੀ ਵਾਹਿਗੁਰੂ ਹੁਣ ਸੱਚੇ ਪਾਤਸ਼ਾਹ ਵੀ ਜਾਇਆ ਨਾ ਜਾਣ ਦੇ, ਇਹ ਵੀ ਇੱਥੇ ਹੀ ਲਵਾ ਦੇ। ਪ੍ਰਸ਼ਾਦੇ ਛਕਣੇ ਆ, ਦੋ ਪਰਿਵਾਰ ਮਹਾਰਾਜ ਨੇ ਬੜੀ ਕਿਰਪਾ ਕਰੀ ਹੈ, ਸੱਚੇ ਪਾਤਸ਼ਾਹ ਨੇ ਟੀਮ ਦੇ ਮੈਂਬਰ ਮਹਾਰਾਜ ਨੇ ਮੋਤੀਆਂ ਵਾਲੀ ਚੁਣ ਚੁਣ ਕੇ ਦਿੱਤੇ ਨੇ, ਜਿਹੜੇ ਸੇਵਾ ਦੇ ਵਿੱਚ 24 ਘੰਟੇ ਸਾਡੇ ਨਾਲ ਲੱਗੇ ਰਹਿੰਦੇ ਨੇ। ਪਤਾ ਹੀ ਨਹੀਂ ਕਿੱਥੋਂ ਕਿੱਥੋਂ ਉਹ ਇਨਸਾਨ ਸਾਡੇ ਨਾਲ ਸੇਵਾ ਕਰਾਉਣ ਆਉਂਦੇ ਨੇ, ਜਿਨ੍ਹਾਂ ਦਾ ਮਹਾਰਾਜ ਨੇ ਕੋਟਾ ਹਿੱਸਾ ਇੱਥੇ ਰੱਖਿਆ ਹੋਇਆ, ਛੱਡਿਆ ਹੋਇਆ। ਭਗਤ ਪੂਰਨ ਸਿੰਘ ਜੀ ਦੀ ਸੋਚ ਜਿਨ੍ਹਾਂ ਦੇ ਦਿਲ ਦੇ ਵਿੱਚ ਵਸੀ ਹੋਈ ਆ, ਭਗਤ ਜੀ ਨੇ ਜਿਹੜੀ ਇੱਕ ਲੋ ਜਲਾਈ ਸੀ, ਉਹਦੇ ਲੋ ਦੇ ਭੁਮੱਕੜ ਇੱਥੇ ਇਕੱਠੇ ਹੋ ਰਹੇ ਨੇ, ਉਹ ਭੁਮੱਕੜ ਸਾਡੇ ਸੇਵਾ ਕਰਦੇ ਨੇ। ਉਹ ਇਹਨਾਂ ਦੇ ਵਿੱਚੋਂ ਵੀ ਬਹੁਤ ਮੈਂਬਰ ਨੇ ਜਿਹੜੇ ਸਾਡੇ ਕੋਲ ਕਿਸੇ ਟਾਈਮ ਬਹੁਤ ਮਾੜੇ ਹਾਲਾਤਾਂ ਦੇ ਵਿੱਚ ਆਏ ਸੀ, ਜਿਹੜੇ ਕਿਸੇ ਟਾਈਮ ਕੀੜਿਆਂ ਤੋਂ ਖਾਧੇ ਜਾ ਰਹੇ ਸੀ, ਕਿਸੇ ਟਾਈਮ ਸੰਗਲਾਂ ਨਾਲ ਬੰਨ੍ਹ ਕੇ ਰੱਖੇ ਹੋਏ ਸੀ, ਕਿਸੇ ਟਾਈਮ ਆਪਣੇ ਘਰ ਦੇ ਵਿੱਚ ਆਪਣੇ ਮਨ ਮੁੱਤਰ ਆਉਣ ਲਈ ਮਜਬੂਰ ਸੀ, ਅੱਜ ਉਹ ਸਾਡੇ ਨਾਲ ਸੇਵਾ ਕਰਵਾਉਂਦੇ ਨੇ। ਜਿਵੇਂ ਅਕਸਰ ਅਸੀਂ ਦੱਸਦੇ ਰਹਿੰਦੇ ਹਾਂ ਤੁਹਾਨੂੰ ਅੱਗੇ ਵੀ, ਸਾਡੇ ਪਰਿਵਾਰਾਂ ਦੇ ਮੈਂਬਰਾਂ ਬਾਰੇ ਵੇਰਵੇ ਦਿੰਦੇ ਰਹਿੰਦੇ ਹਾਂ ਤੁਹਾਨੂੰ, ਅੱਜ ਜ਼ਿਆਦਾ ਵੇਰਵੇ ਨਹੀਂ ਦੇਣੇ, ਅੱਜ ਸਿਰਫ ਇੱਕੋ ਹੀ ਵੇਰਵਾ ਸਾਡੇ ਭਗਤ ਪੂਰਨ ਸਿੰਘ ਜੀ ਦੇ ਬਾਰੇ ਦੇਣਾ।
ਵੀ ਉਹਨਾਂ ਦੀ ਸੋਚ ਨੂੰ ਬਣਾਓ। ਉਹਨਾਂ ਦੇ ਪਿੰਗਲਵਾਲਾ ਸਾਹਿਬ ਐਡਾ ਵੱਡਾ ਸੇਵਾ ਦਾ ਜਿਹੜਾ ਉਹਨਾਂ ਨੇ ਪਰਵ ਚਲਾਇਆ ਉਹਨੂੰ ਇੱਕ ਸੈਕਿੰਡ ਲਈ ਵੀ ਆਪਣੇ ਮਨ 'ਚ ਵਸਾ ਕੇ ਦੇਖੋ, ਤੁਹਾਨੂੰ ਪਤਾ ਲੱਗੂ ਭਾਈ ਘਨੱਈਆ ਜੀ ਨੇ ਸਾਨੂੰ ਕੀ ਦੱਸਿਆ ਸੀ, ਗੁਰੂ ਸਾਹਿਬ ਨੇ ਭਾਈ ਘਨੱਈਆ ਜੀ ਨੂੰ ਕੀ ਆਖਿਆ ਸੀ, ਭਗਤ ਪੂਰਨ ਸਿੰਘ ਜੀ ਨੇ ਕਿਵੇਂ ਕੀੜਿਆਂ ਪਿਆਂ ਵਾਲੇ ਇਨਸਾਨਾਂ ਨੂੰ ਸੜਕਾਂ ਤੋਂ ਚੱਕ ਚੱਕ ਕੇ ਗਲ ਨਾਲ ਲਾਇਆ, ਕਿਵੇਂ ਦਰਬਾਰ ਸਾਹਿਬ ਦੇ ਗੇਟ ਦੇ ਬਾਹਰ ਬੈਠੇ ਉਹ ਕਿੱਦਾਂ ਇਨਸਾਨਾਂ ਦੇ ਪੱਟੀਆਂ 'ਤੇ ਕੀੜੇ ਕੱਢਦੇ ਸੀ, ਕਿੱਦਾਂ ਉਹਨਾਂ ਦੀ ਅੱਜ ਸੋਚ ਇੰਨੀ ਵੱਡੀ ਲੋ ਬਣ ਗਈ ਹੈ ਵੀ ਸਾਡੇ ਵਰਗੇ ਕਾਲਜੀਆਂ ਨੂੰ ਉਹਨੇ ਜਿਉਂਦੇ ਕਰਤਾ, ਸਾਡੇ ਵਰਗੇ ਕਾਲਜੀਆਂ ਨੂੰ ਉਹਨੇ ਉਸ ਲੋ ਨੇ ਜ਼ਿੰਦਗੀ ਦਿੱਤੀ। ਅੱਜ ਅਸੀਂ 3 ਸਾਲਾਂ ਦੇ ਹੋ ਗਏ ਹਾਂ, ਸਾਡੀ ਕਾਲਜੀਆਂ ਦੀ ਜਿਹੜੀ ਲੋ ਆ, ਸਾਡੀ ਜਿਹੜੀ ਸੋਚ ਆ, ਸਾਡੇ ਜਿਹੜੇ ਪਿਆਰਾ ਵਾ, ਕਹਿ ਸਕਦੇ ਭਗਤ ਪੂਰਨ ਸਿੰਘ ਜੀ ਨੂੰ ਜਿਹੜਾ ਪਿਆਰਾ ਮਿਲਿਆ ਸੀਗਾ ਉਹ ਸਾਡਾ ਪਿਆਰਾ ਬਾਪੂ ਕੇਸਰ ਸਿੰਘ ਜੀ ਨੇ, ਇਹਨਾਂ ਦੇ ਕੀੜੇ ਪਏ ਵੀ ਲੱਤ ਦੇ ਵਿੱਚ ਪਹਿਲੇ ਇਨਸਾਨ ਸੀ ਇਹਨਾਂ ਨੂੰ ਚੱਕ ਕੇ ਲੈ ਕੇ ਆਇਆ ਸੀ, ਇਹਨਾਂ ਨੇ ਸਾਨੂੰ ਉਸ ਰੂਪ ਦੇ ਵਿੱਚ ਆ ਕੇ ਮਿਲੇ ਪਿਆਰੇ ਦੇ ਰੂਪ 'ਚ। ਅਰੁਣ ਕੁਮਾਰ ਸ਼ੁਕਲਾ ਵੀਰ ਸਾਡਾ ਸਾਨੂੰ ਪਿਆਰੇ ਦੇ ਰੂਪ ਦੇ ਵਿੱਚ ਮਿਲਿਆ, ਇਹ ਪਹਿਲੇ ਇਨਸਾਨ ਸੀ ਜਿਹੜੇ ਉੱਥੇ ਸੜਕ ਦੇ ਉੱਪਰ ਮਿਲੇ। ਅਤੇ ਸਾਨੂੰ ਬਾਪੂ ਗੋਪਾਲ ਸਿੰਘ ਜੀ ਪਿਆਰੇ ਦੇ ਰੂਪ ਦੇ ਵਿੱਚ ਮਿਲੇ, ਸਾਨੂੰ ਗੋਪਾਲ ਬਾਪੂ ਜੀ ਪਿਆਰੇ ਦੇ ਰੂਪ ਦੇ ਵਿੱਚ ਮਿਲੇ, ਸਾਨੂੰ ਇੱਧਰ ਗੁੰਗਾ ਅੰਗਰੇਜ਼ ਚਿੱਟਾ ਹੋਰ ਅੰਗਰੇਜ਼ ਜੀ ਜਾਣੀ ਕਿ ਸਾਨੂੰ ਪਿਆਰੇ ਦੇ ਰੂਪ 'ਚ ਮਿਲਿਆ। ਅਸਲ 'ਚ ਉਹ ਪਿਆਰਾ ਭਗਤ ਜੀ ਵੀ ਕਹਿੰਦੇ ਹੁੰਦੇ ਸੀਗੇ ਵੀ ਜੇ ਪਿਆਰਾ ਨਾ ਮਿਲਦਾ ਤਾਂ ਸ਼ਾਇਦ ਮੈਂ ਸੇਵਾ ਅਸੀਂ ਸੇਵਾ ਨਾ ਕਰ ਪਾਉਂਦੇ, ਸ਼ਾਇਦ ਕਿਤੇ ਪਿੰਗਲਵਾੜਾ ਹੋਣ ਦੇ ਵਿੱਚ ਨਾ ਆਉਂਦਾ। ਉਸ ਪਿਆਰੇ ਨੇ ਸੋਚ ਸੇਵਾ ਸ਼ੁਰੂ ਕਰਵਾਈ, ਉਸ ਪਿਆਰੇ ਨੇ ਆਪਣੇ ਆਪ ਨੂੰ ਡਿਸੇਬਲ ਪੈਦਾ ਕੀਤਾ ਇਸ ਧਰਤੀ 'ਤੇ, ਗੁਰੂ ਸਾਹਿਬ ਨੇ ਉਹਨਾਂ ਨੂੰ ਉਸ ਡਿਸੇਬਿਲਟੀ ਦੇ ਨਾਲ ਪੈਦਾ ਕੀਤਾ, ਉਹਦੇ ਪਿਆਰੇ ਦੇ ਪਰਿਵਾਰ ਨੂੰ ਇਹ ਸੋਚ ਦਿੱਤੀ ਵੀ ਉਹਨੂੰ ਛੱਡ ਕੇ ਭੱਜਣ ਦੀ। ਉਸ ਪਿਆਰੇ ਨੂੰ ਵਾਹਿਗੁਰੂ ਨੇ ਭਗਤ ਪੂਰਨ ਸਿੰਘ ਜੀ ਦੇ ਝੋਲੀ ਪਾਇਆ, ਉਸ ਪਿਆਰੇ ਨੂੰ ਝੋਲੀ ਦੇ ਵਿੱਚ ਪਾ ਕੇ ਐਡੀ ਵੱਡੀ ਸੇਵਾ ਸਥਾਨ ਕਰਾਈ, ਉਹ ਗੁਰੂ ਸਾਹਿਬ ਨੇ ਭਗਤ ਪੂਰਨ ਸਿੰਘ ਜੀ ਨੂੰ ਚੁਣਿਆ ਇਸ ਸੇਵਾ ਦੇ ਲਈ। ਅਤੇ ਅੱਜ ਅਸੀਂ ਜਦੋਂ ਉਹਨਾਂ ਦੇ ਨਕਸ਼ੇ ਕਦਮਾਂ 'ਤੇ ਚੱਲਦੇ ਹਾਂ ਤਾਂ ਇੱਦਾਂ ਮਹਿਸੂਸ ਹੁੰਦਾ ਵੀ ਵਾਹਿਗੁਰੂ ਸੱਚੇ ਪਾਤਸ਼ਾਹ ਨਾਲ ਸਾਡੇ ਨਾਲ, ਕਦਮ ਨਾਲ ਕਦਮ ਨਹੀਂ ਸਾਡੇ ਮੂਹਰੇ ਹੋ ਕੇ ਚੱਲ ਰਹੇ ਨੇ, ਗੁਰੂ ਸਾਹਿਬ ਖੁਦ ਸਾਡੇ ਨਾਲ ਨੇ, ਸਾਡੇ ਇਸ ਪਰਿਵਾਰ ਦੇ ਵਿੱਚ ਵੀ ਆ ਚੁੱਕੇ ਨੇ, ਗੁਰੂ ਸਾਹਿਬ ਸਾਡੇ ਹਰ ਇੱਕ ਮੈਂਬਰ ਦੇ ਵਿੱਚ ਨੇ, ਸਾਡੇ ਹਿਰਦੇ ਦੇ ਵਿੱਚ ਨੇ, ਅਤੇ ਭਗਤ ਪੂਰਨ ਸਿੰਘ ਜੀ ਸਾਡੇ ਦਿਲਾਂ ਦੇ ਵਿੱਚ ਨੇ। ਗੁਰੂ ਸਾਹਿਬ ਨੇ ਜੇ ਭਗਤ ਪੂਰਨ ਸਿੰਘ ਜੀ ਨੂੰ ਇਸ ਸੇਵਾ ਲਈ ਚੁਣਿਆ, ਉਹਨਾਂ ਨੇ ਕਿੰਨੀ ਵੱਡੀ ਸੇਵਾ ਸ਼ੁਰੂ ਕਰਵਾ ਦਿੱਤੀ, ਸਾਨੂੰ ਸੋਚ ਦਿੱਤੀ। ਭਾਈ ਘਨੱਈਆ ਜੀ ਨੂੰ ਭੁੱਲ ਰਹੀ ਸੀ ਸਾਡੀ ਸੋਚ, ਬਦਲ ਰਹੀ ਸੀ, ਭਗਤ ਪੂਰਨ ਸਿੰਘ ਜੀ ਦੇ ਰਾਹੀਂ ਦੁਬਾਰਾ ਜਿੰਦਾ ਕੀਤੀ। 2 ਸਾਲ ਬਾਅਦ ਉਸ 200 ਸਾਲ ਬਾਅਦ ਉਸ ਸੋਚ ਨੂੰ ਉਸ ਅਕਾਲਪੁਰ ਵਾਹਿਗੁਰੂ ਨੇ ਜਿਉਂਦਾ ਕੀਤਾ। ਫਿਰ ਅਸੀਂ ਭਗਤ ਪੂਰਨ ਸਿੰਘ ਜੀ ਨੂੰ ਯਾਨੀ ਕਿ ਹੱਥ ਜੋੜ ਕੇ ਨਮਨ ਕਰਦੇ ਹਾਂ, ਇਹਨਾਂ ਦੀ ਦਿੱਤੀ ਹੋਈ ਸੇਵਾ, ਇਹਨਾਂ ਦੀ ਬਖਸ਼ੀ ਹੋਈ ਸੇਵਾ, ਇਹਨਾਂ ਦੀ ਦਿੱਤੀ ਹੋਈ ਸੋਚ, ਇਹਨਾਂ ਦਾ ਬਖਸ਼ਿਆ ਹੋਇਆ ਜਜ਼ਬਾ ਸਾਨੂੰ ਇਸ ਸੇਵਾ ਦੇ ਲਈ ਪ੍ਰੇਰ ਰਿਹਾ ਕਿ ਅਸੀਂ ਇਹ ਸੇਵਾ ਨੂੰ ਅੱਗੇ ਲੈ ਕੇ ਜਾਣ ਦੇ ਵਿੱਚ ਲੱਗੇ ਹੋਏ। ਸਾਡੀ ਟੀਮ, ਸਾਡਾ ਪਰਿਵਾਰ ਪੂਰੀ ਤਨਦੇਹੀ ਨਾਲ ਦਿਲੋਂ ਇਸ ਸੇਵਾ ਦੇ ਵਿੱਚ ਲੱਗਿਆ ਹੋਇਆ। ਜਿਵੇਂ ਤੁਹਾਨੂੰ ਪਤਾ, ਮਨੁੱਖਤਾ ਦੀ ਸੇਵਾ, ਪਰਿਵਾਰ ਦਾ ਕੋਈ ਵੀ ਅਕਾਊਂਟ ਨੰਬਰ ਨਹੀਂ, ਅਸੀਂ ਕੈਸ਼ ਦੇ ਵਿੱਚ ਕੋਈ ਵੀ ਪੈਸੇ ਨਹੀਂ, ਸਿਰਫ ਚੀਜ਼ਾਂ, ਰਾਸ਼ਨ, ਬਿਲਡਿੰਗ ਦਾ ਮਟੀਰੀਅਲ। ਨਾ ਬਾਪੂ, ਬਾਪੂ ਕੀ ਹੋ ਗਿਆ, ਕੀ ਹੋ ਗਿਆ? ਪਤਾ ਨਹੀਂ ਕੀ ਬਾਪੂ ਜੀ ਪੈ ਦਿਲ ਦੇ ਵਿੱਚ ਕੀ ਲੱਗਿਆ। ਬਾਪੂ ਜੀ ਅੱਖਾਂ ਤੋਂ ਬਲਾਈਂਡ, 10 ਸਾਲਾਂ ਤੋਂ ਸੜਕਾਂ ਦੇ ਉੱਪਰ ਘੁੰਮਦੇ ਸੀ ਫਰੀਦਕੋਟ ਸ਼ਹਿਰ ਦੇ ਵਿੱਚ, ਸਿਰਫ 5-7 ਹਜ਼ਾਰ ਰੁਪਏ ਖਰਚਾ, ਦੋਨੇ ਅੱਖਾਂ ਦੀ ਰੋਸ਼ਨੀ ਵਾਪਸ ਆ ਗਈ ਬਾਪੂ ਜੀ ਦੀ। 10 ਸਾਲ ਅੱਖਾਂ ਤੋਂ ਇੰਨਾ ਘੁੰਮਦੇ ਰਹੇ ਬਾਪੂ ਜੀ, ਸੜਕਾਂ 'ਤੇ ਰੁੜ ਰੁੜ ਕੇ ਕੋਈ ਸਮੋਸਾ ਦੇਣ ਦਾ, ਕੋਈ ਬ੍ਰੈਡ ਦੇਣ ਦਾ ਅਸੀਂ ਖਾ ਲੈਂਦੇ ਸੀ। ਆਪਦੇ ਘਰ ਦੇ ਵਿੱਚ ਐਡਾ ਵੱਡਾ ਕੂੜੇ ਦਾ ਢੇਰ ਲਾ ਹੋਇਆ ਸੀ ਬਾਪੂ ਜੀ ਨੇ, ਛੱਤ ਦੇ ਨਾਲ ਸਿਰ ਲੱਗਦਾ ਸੀ, ਜੋ ਚੀਜ਼ ਮਿਲਦੀ ਸੀ ਲਿਫਾਫੇ ਝੋਲੇ 'ਚ ਪਾ ਕੇ ਘਰ ਲੈ ਜਾਂਦੇ ਸੀ। 10 ਸਾਲਾਂ ਦਾ ਮੁੱਲ ਕੌਣ ਮੋੜੂਗਾ, ਉਹ 7 ਹਜ਼ਾਰ ਰੁਪਏ ਨਾਲ ਬਾਪੂ ਜੀ ਦੀਆਂ ਅੱਖਾਂ ਵਾਪਸ ਆ ਗਈਆਂ। ਫਰੀਦਕੋਟ ਸ਼ਹਿਰ ਦੇ ਵਾਸੀ, ਉੱਥੋਂ ਦੇ NRA, ਉੱਥੋਂ ਦੇ ਕਰੋੜਾਂਪਤੀ ਲੋਕਾਂ ਨੂੰ ਕਿਉਂ ਨਹੀਂ ਇੱਡੀ ਸੀ, ਕਿਉਂ ਨਹੀਂ ਉਹਨਾਂ ਦੇ ਭਗਤ ਪੂਰਨ ਸਿੰਘ ਜੀ ਦੀ ਸੋਚ ਦਿਲ ਦੇ ਵਿੱਚ ਆਈ, ਕਿਉਂ ਨਹੀਂ ਉਹਨਾਂ ਨੇ ਬਾਪੂ ਦੇ ਇੰਨੇ ਲੱਗ ਰਹੇ ਕੈਂਪ ਸ਼ਹਿਰ ਦੇ, ਫਰੀਦਕੋਟ ਸ਼ਹਿਰ ਦੇ ਅੱਖਾਂ ਦੇ ਕੈਂਪ, ਪਤਾ ਨਹੀਂ ਕਿੰਨੇ ਕੈਂਪ ਲੱਗਦੇ ਹੋਣਗੇ, ਕਿਸੇ ਨੇ ਬਾਪੂ ਨੂੰ ਕੈਂਪ ਦੇ ਵਿੱਚ ਲਿਜਾ ਕੇ ਕਿਉਂ ਨਹੀਂ ਅੱਖਾਂ ਦਾ ਆਪਰੇਸ਼ਨ ਕਰਵਾਇਆ। ਸੱਚੇ ਪਾਤਸ਼ਾਹ ਨੇ ਬਖਸ਼ੀਆ ਸੇਵਾ, ਇਹ ਕਰਨਾ ਸਾਡੇ ਵਾਸਤੇ ਵੀ ਗੱਲ ਨਹੀਂ, ਸਾਡੀ ਔਕਾਤ ਵੀ ਨਹੀਂ ਸੀ, ਪਰ ਸ਼ਬਦਾਂ ਵੀ ਸ਼ਿਕਾਰ ਸਕੀਰ ਨੇ ਇਨਸਾਨਾਂ ਨੂੰ, ਉਸ ਅਕਾਲ ਪੁਰਖ ਨੇ ਸੇਵਾ ਬਖਸ਼ੀ ਆ। ਸਾਡੇ ਜਨਮ ਤੋਂ ਵੀ 40-40 ਸਾਲ ਪਹਿਲਾਂ ਬਾਪੂ ਦੀ ਉਮਰ 65 ਸਾਲ ਆ ਗਈ, ਸਾਡਾ ਬਾਪੂ ਦੀ ਉਮਰ 70 ਸਾਲ ਦੀ ਹੈ ਕਰੀਬ, ਯਾਨੀ ਕਿ ਅਸੀਂ 43 ਸਾਲ ਦੇ, ਮਤਲਬ ਸਾਤੋਂ ਵੀ ਜਨਮ ਤੋਂ ਸਾਡੇ ਤੋਂ 30-35 ਸਾਲ ਪਹਿਲਾਂ ਇਹ ਗੱਲਾਂ ਤੈਅ ਹੋ ਗਈਆਂ ਸੀ। ਸਰਦਾਰ ਕੇਸਰ ਸਿੰਘ ਧਾਲੀਵਾਲ ਸਾਡੇ ਵਰਗੇ ਕਾਲਜੀਆਂ ਦੇ ਹੱਥੋਂ ਕੀੜੇ ਘਟਾਉਣਗੇ, ਮੈਂ ਅਸੀਂ ਇਸ ਆਡੀਓਲੋਜੀ ਨੂੰ ਮੰਨਦੇ ਹਾਂ, ਅਸੀਂ ਗੁਰੂ ਸਾਹਿਬ ਨੂੰ ਮੰਨਦੇ ਹਾਂ। ਗੁਰੂ ਸਾਹਿਬ ਨੇ ਇਹੀ ਗੱਲ ਕਹੀ, ਹਰ ਚੀਜ਼ ਲਿਖੀ ਹੋਈ ਆ, ਹਰ ਚੀਜ਼ ਤੈਅ ਆ। GPS ਜਿਹੜਾ ਅਸੀਂ ਗੱਡੀਆਂ ਦੇ ਵਿੱਚ ਲਾਉਂਦੇ ਹਾਂ, ਫੋਨ 'ਤੇ ਲਾਉਂਦੇ ਹਾਂ, ਅਤੇ ਉਹ ਸਾਨੂੰ ਦੱਸਦਾ ਵੀ ਨਾ ਸਾਡੀ ਡੈਸਟੀਨੀ ਕਿੱਧਰ ਨੂੰ ਜਾਣੀ ਹੈ, ਅਸੀਂ ਉਹਦੇ ਉੱਪਰ ਤੁਰੇ ਜਾਂਦੇ ਹਾਂ। ਉੱਦਾਂ ਹੀ ਗੁਰੂ ਸਾਹਿਬ ਨੇ ਸਾਰੇ ਨਕਸ਼ੇ ਬਣਾ ਕੇ ਦਿੱਤੇ ਹੋਏ ਆ, ਅਸੀਂ ਸਵੇਰ ਤੋਂ ਸ਼ਾਮ ਤੱਕ ਉਹਨਾਂ ਨਕਸ਼ਿਆਂ 'ਤੇ ਚੱਲਦੇ ਹਾਂ, ਤੁਰਦੇ ਹਾਂ, ਅਸੀਂ ਉਹਨਾਂ ਨਕਸ਼ਿਆਂ ਦੇ ਉੱਤੇ ਚੱਲ ਕੇ ਸਫ਼ਰ ਤੈਅ ਕਰਦੇ ਹਾਂ। ਬਸ ਫਰਕ ਇੰਨਾ ਵੀ ਉਹ ਅੱਜ ਦੇ ਇਲੈਕਟ੍ਰੋਨਿਕ GPS ਵਾਂਗ ਉਹ ਦਿਖਦਾ ਨਹੀਂ ਸਾਨੂੰ,
ਉਹ ਰਸਤਾ ਸਾਨੂੰ ਦੱਸਦਾ ਨਹੀਂ ਵੀ ਤੂੰ ਖੱਬੇ ਮੁੜ ਗਿਆ ਸੱਜੇ ਮੁੜ ਗਿਆ, ਪਰ ਸਾਡੇ ਆਤਮਾ ਸਾਡਾ ਦਿਲ ਸਾਡਾ ਮਨ ਸਾਨੂੰ ਹਮੇਸ਼ਾ ਦੱਸਦਾ ਰਹਿੰਦਾ ਵੀ ਇੱਧਰ ਗਲਤ ਆ ਰਸਤਾ, ਇੱਧਰ ਨੂੰ ਮੁੜੀ ਇੱਧਰ ਨੂੰ ਮੁੜ। ਪਰ ਇਨਸਾਨ ਦਿਲ ਦੀ ਸੁਣਨੀ ਬੰਦ ਕਰਦਾ ਜਾਂਦਾ, ਦਿਮਾਗ ਦੀ ਸੁਣਦਾ, ਅਤੇ ਦਿਮਾਗ ਆ ਜਿਹੜਾ ਉਹ ਹਮੇਸ਼ਾ ਮਾਇਆ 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 ਕਰ ਰਿਹਾ। ਇਸੇ ਕਰਕੇ ਇਨਸਾਨ ਇਹਨਾਂ ਹਾਲਾਤਾਂ 'ਚ ਪਹੁੰਚ ਗਏ, ਕਿਸੇ ਦੇ ਕੀੜੇ ਪੈ ਗਏ, ਕੋਈ ਬੰਨਿਆ ਹੋਇਆ, ਕੋਈ ਕਿਸੇ ਹਾਲਾਤ 'ਚ ਪਹੁੰਚ ਗਿਆ। ਭਗਤ ਜੀ ਦੀ ਸੋਚ ਨੂੰ ਅੱਗੇ ਲੈ ਕੇ ਆਉਣ ਦੀ ਲੋੜ ਆ। ਉਹਨਾਂ ਦਾ ਜਨਮ ਦਿਹਾੜਾ ਵਾ 4 ਜੂਨ ਨੂੰ। ਅਸੀਂ ਸਾਰਿਆਂ ਵੀਰਾਂ ਨੂੰ ਬੇਨਤੀ ਕਰਦੇ ਹਾਂ ਵੀ ਅੱਜ ਦੇ ਦਿਨ ਕੋਈ ਆਪਣੇ ਆਪ ਦੇ ਨਾਲ ਕੋਈ ਵਾਅਦਾ ਕਰੋ ਵੀ ਅਸੀਂ ਕਿਸੇ ਦੀ ਮਦਦ ਜ਼ਰੂਰ ਕਰਿਆ ਕਰਨੀ ਹੈ। ਸੰਸਥਾਵਾਂ ਦੀ ਮਦਦ ਕਰਨ ਦੀ ਲੋੜ ਨਹੀਂ, ਗੁਰਦੁਆਰੇ ਮੰਦਰਾਂ ਦੇ ਵਿੱਚ ਪੈਸਾ ਦੇਣ ਦੀ ਲੋੜ ਨਹੀਂ। ਸਿੱਧਾ ਲੋੜਵੰਦ ਨੂੰ, ਉਸ ਲੋੜਵੰਦ ਨੂੰ ਜਿਹੜਾ ਤੁਹਾਡੇ ਗਲੀ 'ਚ, ਤੁਹਾਡੇ ਮੁਹੱਲੇ 'ਚ, ਤੁਹਾਡੇ ਪਿੰਡ 'ਚ, ਤੁਹਾਡੇ ਸ਼ਹਿਰ ਦੇ ਵਿੱਚ ਬੈਠਾ, ਸ਼ਾਇਦ ਤੁਹਾਡੇ ਗੁਆਂਢ ਦੇ ਵਿੱਚ ਹੀ ਬੈਠਾ, ਉਹਦੀ ਮਦਦ ਕਰੋ, ਉਹਦਾ ਸਾਥ ਦਿਓ। ਤਾਂ ਹੀ ਤੁਸੀਂ ਭਗਤ ਪੂਰਨ ਸਿੰਘ ਜੀ ਦੀ ਸੋਚ ਨੂੰ ਅੱਗੇ ਲੈ ਕੇ ਜਾ ਸਕਦੇ ਹੋ। ਤਾਂ ਹੀ ਆਪਾਂ ਇਸ ਤਰ੍ਹਾਂ ਦੇ ਹਾਲਾਤਾਂ ਦੇ ਵਿੱਚ ਜੂਝ ਰਹੇ ਪੰਜਾਬ ਨੂੰ ਬਚਾ ਸਕਦੇ ਹਾਂ। ਤਾਂ ਹੀ ਅਸੀਂ ਗੁਰੂ ਸਾਹਿਬ ਨੂੰ ਦੇ ਉੱਪਰ ਪੈਦਾ ਹੋਇਆ ਖਤਰਾ ਅੱਜ ਸਾਡੇ ਉਹਨੂੰ ਟਾਲ ਸਕਦੇ ਹਾਂ। ਆਪੋ ਆਪਣੇ ਲੈਵਲ 'ਤੇ ਹਰੇਕ ਬੰਦਾ ਸੇਵਾ ਕਰੇ। ਅਸੀਂ ਅੱਜ ਫਿਰ ਅਰਦਾਸ ਕਰਦੇ ਹਾਂ ਭਗਤ ਪੂਰਨ ਸਿੰਘ ਜੀ ਦੇ ਜਨਮ ਦਿਹਾੜੇ 'ਤੇ, ਜਿਹੜਾ ਸਾਡਾ ਇਹ ਮਨੁੱਖਤਾ ਦੀ ਸੇਵਾ ਪਰਿਵਾਰ ਆ, ਇਹ ਛੇਤੀ ਤੋਂ ਛੇਤੀ ਇਹ ਸੇਵਾ ਜਿਹੜੀ ਸਾਡੀ ਚੱਲ ਰਹੀ ਹੈ ਬੰਦ ਹੋ ਜਾਵੇ, ਕਿਉਂਕਿ ਇੱਦਾਂ ਦੀ ਲੋੜ ਨਾ ਪਵੇ ਸਾਡੇ ਸਮਾਜ ਨੂੰ, ਸਾਡੇ ਪੰਜਾਬ ਨੂੰ, ਸੇਵਾਵਾਂ ਦੀ, ਸਾਡਾ ਪੰਜਾਬ ਆਪਦੇ ਆਪ 'ਚ। ਅਸੀਂ ਹਰੇਕ ਬੰਦਾ ਆਪਣੀ ਡਿਊਟੀ ਸਾਹਮਣੇ ਸ਼ੁਰੂ ਕਰ ਦਈਏ। ਅਸੀਂ ਸਰਕਾਰਾਂ 'ਤੇ, ਅਸੀਂ ਹੋਰ ਮਹਿਕਮਿਆਂ 'ਤੇ ਡਿਪੈਂਡਡ ਨਾ ਰਹੀਏ, ਅਸੀਂ ਹੋਰ ਸੰਸਥਾਵਾਂ 'ਤੇ, ਅਸੀਂ ਹੋਰ ਥਾਵਾਂ 'ਤੇ ਡਿਪੈਂਡਡ ਨਾ ਰਹੀਏ। ਖੁਦ ਹਰੇਕ ਬੰਦਾ ਭਗਤ ਪੂਰਨ ਸਿੰਘ ਜੀ ਬਣੇ, ਉਹਨਾਂ ਦੀ ਸੋਚ ਨੂੰ ਬਣਾਵੇ, ਅਤੇ ਇੱਦਾਂ ਦੀਆਂ ਸੰਸਥਾਵਾਂ ਖੋਲ੍ਹਣ ਦੀ ਲੋੜ ਹੀ ਨਾ ਪਵੇ। ਇੱਦਾਂ ਦੇ ਹਾਲਾਤਾਂ ਦੇ ਵਿੱਚ ਸਾਡੇ ਭਰਾਵਾਂ ਨੂੰ, ਬਜ਼ੁਰਗਾਂ ਨੂੰ, ਮਾਵਾਂ ਨੂੰ ਦਿਖਾਉਣ ਦੀ ਲੋੜ ਹੀ ਨਾ ਪਵੇ। ਸਾਨੂੰ ਵਰਲਡ ਵਾਈਡ ਆਪਦੀ ਖੁਦ ਬੇਇੱਜ਼ਤੀ ਕਰਨ ਦੀ ਕਦੇ ਲੋੜ ਹੀ ਨਾ ਪਵੇ। ਇਹੀ ਅਸੀਂ ਅਰਦਾਸ ਕਰਦੇ ਹਾਂ ਭਗਤ ਪੂਰਨ ਸਿੰਘ ਜੀ ਦੇ ਜਨਮ ਦਿਹਾੜੇ ਦੀਆਂ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਫਿਰ ਤੋਂ, ਫਿਰ ਤੁਹਾਡੀ ਸਾਰਿਆਂ ਦੀ ਸੱਚੇ ਪਾਤਸ਼ਾਹ ਲੰਮੀ ਉਮਰ ਕਰੇ, ਤੁਹਾਨੂੰ ਸਮਤ ਬਖਸ਼ਣ, ਸੋਚ ਬਖਸ਼ਣ। ਭਗਤ ਪੂਰਨ ਸਿੰਘ ਜੀ ਵਾਲੀ ਅਸੀਂ ਇਹੀ ਅਰਦਾਸ ਕਰਦੇ ਹਾਂ। ਅੱਜ ਦੇ ਦਿਨ ਭਗਤ ਜੀ ਨੇ ਦੁਨੀਆਂ ਦੇ ਉੱਪਰ ਜਨਮ ਲਿਆ ਸੀ, ਅਤੇ ਅੱਜ ਦੇ ਦਿਨ ਉਹਨਾਂ ਦਾ ਲਿਆ ਹੋਇਆ ਜਨਮ ਕਿੱਡੀ ਵੱਡੀ ਸੋਚ ਦੇ ਕੇ ਗਿਆ। ਭਾਈ ਘਨੱਈਆ ਜੀ ਨੂੰ ਸਾਡੇ ਸਾਹਮਣੇ ਦੁਬਾਰਾ ਜਿਉਂਦਾ ਕਰਕੇ ਖੜ੍ਹਾ ਕਰਤਾ ਉਹਨਾਂ ਨੇ। ਭਾਈ ਘਨੱਈਆ ਜੀ ਨੇ ਉਹ ਗੁੱਟਾਂ ਦੇ ਵਿੱਚ ਜਾਨ ਪਾਈ ਜਿਨ੍ਹਾਂ ਨੇ ਸਾਡੇ ਗੱਤੇ ਲਾਉਣੇ ਸੀ। ਭਗਤ ਜੀ ਨੇ ਉਹਨਾਂ ਇਨਸਾਨਾਂ ਦੇ ਵਿੱਚ ਜਾਨ ਪਾਈ ਜਿਨ੍ਹਾਂ ਦੇ ਵਿੱਚ ਜਾਨ ਹੀ ਹੈ ਨਹੀਂ ਸੀ, ਜਿਨ੍ਹਾਂ ਦੇ ਗੱਤੇ ਲੈਣ 'ਤੇ ਬਰਾਬਰ ਹੋਏ ਪਏ ਸੀਗੇ। ਇਹ ਆ ਜੀ ਭਗਤ ਪੂਰਨ ਸਿੰਘ ਜੀ ਦੀ ਸੋਚ, ਉਹਨੂੰ ਸਲਾਮ ਕਰਦੇ ਹਾਂ। ਤੁਹਾਨੂੰ ਵੀ ਬੇਨਤੀ ਆ, ਵੀਡੀਓ ਬਹੁਤ ਲੰਬੀ ਚਲੇਗੀ ਜੇ ਜਵਾਬ ਬੜੇ ਲੰਬੇ ਚਲੇ ਜਾਂਦੇ ਆ, ਪਰ ਜਦੋਂ ਇਹ ਲੋਕ ਅੰਡੇ ਖੜ੍ਹੇ ਕਰ ਦਿੰਦੇ ਨੇ, ਜਵਾਬ ਜਦੋਂ ਅੰਦਰੋਂ ਉੱਠ ਕੇ ਬਾਹਰ ਆਉਂਦੇ ਨੇ, ਵੀ ਅਸੀਂ ਨਹੀਂ ਬੋਲਦੇ ਕਿ ਪਤਾ ਨਹੀਂ ਰੱਬ ਬੁਲਾਉਂਦਾ, ਪਤਾ ਨਹੀਂ ਕਿੱਥੋਂ ਇਹ ਗੱਲਾਂ ਆਉਂਦੀਆਂ ਵਾ, ਕਿੱਦਾਂ ਇਹ ਸੇਵਾ ਹੁੰਦੀ ਆ, ਕਿੱਦਾਂ ਗੁਰੂ ਸਾਹਿਬ ਸਾਨੂੰ ਮੁਸਕਰਾ ਰਹੇ ਆ, ਸਾਡੀ ਸੋਚ ਤੋਂ ਪਰੇ ਆ, ਸਾਡੇ ਸਮਝ ਤੋਂ ਪਰੇ ਵੀ ਆ। ਫਿਰ ਦੁਬਾਰਾ ਧੰਨਵਾਦ ਕਰਦੇ ਹਾਂ ਉਹਨਾਂ ਵੀਰਾਂ ਭੈਣਾਂ ਦਾ ਜਿਨ੍ਹਾਂ ਨੇ ਇਸ ਵੀਡੀਓ ਨੂੰ ਦੇਖਿਆ। ਸ਼ੇਅਰ ਜ਼ਰੂਰ ਕਰ ਦਿਓ ਪਲੀਜ਼। ਸ਼ਾਇਦ ਇਸ ਵੀਡੀਓ ਨੂੰ ਦੇਖ ਕੇ ਕੋਈ ਇੱਕ ਬੰਦਾ ਵੀ ਭਗਤ ਪੂਰਨ ਸਿੰਘ ਜੀ ਦੀ ਸੋਚ ਨੂੰ ਜੇ ਅਪਣਾ ਲਵੇ, ਅਸੀਂ ਸਮਝਾਂਗੇ ਵੀ ਸਾਡਾ ਅੱਜ ਦਾ ਇਹ ਬੋਲਿਆ ਹੋਇਆ, ਸਾਡਾ ਭਗਤ ਪੂਰਨ ਸਿੰਘ ਜੀ ਦਾ ਮਨਾਇਆ ਹੋਇਆ ਜਨਮ ਦਿਹਾੜਾ ਸਫਲ ਹੋਇਆ, ਅਤੇ ਭਗਤ ਜੀ ਦੇ ਬਸ ਲਫ਼ਜ਼ ਖਤਮ ਹੁੰਦੇ ਜਾਂਦੇ ਇਹਨਾਂ ਦੇ ਵਾਸਤੇ ਕਹਿਣ ਲਈ। ਮਨੁੱਖਤਾ ਦੀ ਸੇਵਾ ਹੀ ਸਭ ਤੋਂ ਵੱਡੀ ਸੇਵਾ ਭਗਤ ਜੀ ਨੇ ਸਾਨੂੰ ਸਿਖਾਇਆ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ ਸ੍ਰੀ ਅਕਾਲ, ਬੋਲੇ ਸੋ ਨਿਹਾਲ ਸ੍ਰੀ ਅਕਾਲ। ਭਗਤ ਜੀ ਤੁਹਾਡੀ ਸੋਚ ਤੇ ਪੈਰਾਂ ਦੇ ਠੋਕੇ, ਇਹ ਨਾਰਾ ਇਹ ਹੋਣਾ ਚਾਹੀਦਾ ਕਿ ਸਾਡਾ ਨਾਰਾ ਜਿਹੜੇ ਲੀਡਰਾਂ ਦੇ ਹੋਰ ਨਾਰੇ ਨੂੰ ਭਗਤ ਸਿੰਘ ਜੀ ਦੀ ਸੋਚ ਤੇ ਅਤੇ ਭਗਤ ਪੂਰਨ ਸਿੰਘ ਜੀ ਦੀ ਸੋਚ ਤੇ ਪਹਿਰਾ ਦਿਆਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।